मम्मद पनाह दे दरबार तू होके ते फिर जाना सी सुगरी दी मां को पक्के कहते ना मोटरसाइकिल दे दुकान ते पहुंचे ते सानू इक जाणन वाला बैठा है ओ बंदा ते ए बंदे ने हले तक साडे वल वेख्या नहीं अठे उठन जाऊं सी ते इन्हां ने रोक लिया है की हाल है अल्लाह दा शुक्र है तुसी सुनाओ तबीता सेदा ठीक ने ते मिट्टी बड़ी पैंदी ते तां मड़ासा जेड़ा ना मार ते खड़ा होया वी ट्रेन जेड़ी मिट्टी ना सटे बाल्टी फुल भरी जांदी इत्थों भी एक पार के आपां वेखने असलामु अलैकुम गाइज वेलकम बैक नवें ते बेहतरीन ब्लॉग दे नाल हो गया जी हाजिर की हाल चाल है दोस्तों का उम्मीद करने सारे दोस्त बिल्कुल ठीक होणगे ते अज दा ब्लॉग जी बड़ा ही प्यारा इंट्रस्टिंग होने वाला है पूरा वेखना तो अज जी सुबह सुबह हैगी सी पानी की वारी मेरी तो पानी लावन आया खड़ा पिछली दफ़ा जड़ा ना बरसेन बीजी सी तो यह बीजिया सी गाजर लसन मूलियाँ शलजम मेथरे पालक तो होर भी दो चार चीज़ा जड़िया ने वो इत्थे बीजिया गई ने तनिया वगैरह तो पिछली दफ़ा जी यह पानी जड़ा ना यह गाजर की क्यारी है इनू पिछली दफ़ा पानी थोड़ा लग्या सी ते आज बरसेन नू तो लाना नहीं सी दूसरिया चीज़ों पानी पिछली दफ़ा ठीक लग गया सी उन्ना चले वत्तर है तो यह सुक्या पिया मैं बाल्टी लैके आया मैं क्या भी चलो इस तरह करने इस कल्ली क्यारी नू जड़ा ना मैं बाल्टी नाल पानी पा देना नाल मकई नू जड़ा पानी लग्या खड़ा तो खेलां दे विच पानी हैगा तो चलो मैं क्या भी इत्थों जड़ा ना दो चार बाल्टियां जिहड़ियां इहदे च पैंदियां ने उह पाने आ ज़ाहरे पानी अगर ठीक इनू लगना बत्तर लगना तो बी ने फिर उगना है वेखो जी फिलहाल हले तक जड़ा ना कोई चीज़ उगी नहीं बाकी लसन जड़ा ना वो चेक कर लो कि थोड़ी थोड़ी फोट जी कड़ी आंदा मैं चेक कर बरसीम जी तो उगी आई है बड़ी सोहनी उधर जड़े मेथरे सी मेथरी वो भी उगे आते हैं तो गाजर जड़िया ने वो फिलहाल नहीं उग रही इनू आप पानी पाने तो खेलों च खड़ा कोल ही सुख है लो जी इस तरह पांच चार ही बाल्टियां पैनिया ने इसका काम तमाम हो जाना सुबह सुबह का टाइम है पानी की वारी फस्ट टाइम ही होंगी मेरी तो मकई नू लाया पानी लग्या खड़ा मैं क्या चलो मैं उन्हीं जड़ा ना ये नाल हथ पला कर लव तो इधर नाल खाला भी पै चलता खाले चूहे हों बाल्टी फुल भरी जाती इतों भी एक पार के आप वेखने लो जी ए चल के सटने इन्हें वैसे ही अद्धा कर देना पहले हाँ जी पानी शानी लाने तो बाद सानू आरफ वाले शहर काम से पहुँच गए आरफ वाले शहर तो अगो फाटक सी बंद क्योंकि ट्रेन आ रही सी और फाटक मैं क्या चलो इतने असं खड़ोने मौसम तो मिट्टी बड़ी पैंती तो मड़ासा जोड़ा ना मार तो खड़ा होया भी ट्रेन जी मिट्टी ना सटे तो ऐ वेखो जी ट्रेन उन्हें तो तुरती पी फिर जोर की ला दी अगे मलांग इशारे करना चाहता जी मेरी वीडियो लो देखी अगे ना हो जावी इन्दे इतने लगता ही जोर जी असि पहुंच गए शहर आरफ वाले ते उमर साहब ने अज इन्हां कोल असीं आए आ काम पठे वडण इत्थे किहड़े पठे बीजे खड़े मोटरसाइकिल अच्छा किधर चलिया
ਪੱਠੇ ਵੱਢਣ ਚੱਲਿਆ ਸਾ ਤੁਸੀਂ ਹੁਣ ਰੋਕ ਲਿਆ ਭਾਈ ਜਾਨ ਅੱਛਾ ਹੁਣ ਅੱਜ ਕੱਲ ਤੋਂ ਮੰਗਾਣੇ ਪੈਣੇ ਨੇ ਅਸੀਂ ਵੀ ਆ ਗਏ ਆ ਜੀ ਤੇ ਉਧਰੋਂ ਇਹ ਵੀ ਜਿਹੜਾ ਨਾ ਕੀ ਲੈ ਕੇ ਦਾਤਰੀ ਲੈ ਕੇ ਦਰਵਾਜ਼ੇ ਤੇ ਖੜੋਤਾ ਸੀ ਤੁਹਾਨੂੰ ਕਿਹੜਾ ਦਾਤਰੀ ਮਾਰਨੀ ਯਾਰ ਬੜੇ ਚਿਰਾਂ ਬਾਅਦ ਇਹਨੂੰ ਜੀ ਕੀ ਹੋਇਆ ਮੁਲਾਕਾਤਾਂ ਮੁਲਾਕਾਤਾਂ ਬਸ ਇੱਥੇ ਟੱਲ ਲੈ ਬਾਬੇ ਕਿੱਥੇ ਹੀ ਸਾਧ ਲੈ ਬਾਬੇ ਨੂੰ ਵੀ ਟੱਕਰ ਲਈਏ ਮੋਜੇ ਪੈ ਸੁਲਤਾਨ ਧੰਦੇ ਗਿਆ ਸੀ ਵੇਚਣਾ ਹੀ ਤੇ ਨਿਸ਼ਾਨੀ ਸਾਡੇ ਕੋਲ ਆ ਗਈ ਤਾਂ ਕੀ ਪਿਆਉਂਦਾ ਚੱਲਾ ਜੀ ਉਮਰ ਦੇ ਛੋਟੇ ਭਾਈ ਦੀ ਕੀਤੀ ਸ਼ਾਦੀ ਤੇ ਨਿਜ਼ਾਮ ਹਾਲੇ ਤੀਕਰ ਜਿਹੜਾ ਨਾ ਉਵੇਂ ਹੀ ਸੀ ਮੈਂ ਕਿਹਾ ਘਰ ਸਜਰੀ ਉਹ ਕਹਿੰਦਾ 3-4 ਮਹੀਨੇ ਹੋ ਗਏ ਕਮਾਲ ਨਹੀਂ ਕਰ ਦਿੱਤੀ ਇਹਨੇ ਬਗੈਰ ਪੁੱਛੇ ਦੱਸੇ ਕੜਕਾ ਦਿੱਤੀ ਚਲੋ ਆ ਜਾਂਦਾ ਨਾ ਲੈ ਲੈਂਦੇ ਦੋ ਹੱਥੋਂ ਤੇ ਨਾਲ ਇਹ ਜੀ ਭਾਈ ਉਮਰ ਸਾਹਿਬ ਨੇ ਇਹਨਾਂ ਨਾਲ ਕਾਫੀ ਪਿਆਰ ਮੁਹੱਬਤ ਅਤੇ ਮਾਲ ਡੰਗਰ ਦੇ ਕੰਮ ਕਰਦੇ ਨੇ ਫਿਰ ਮੈਂ ਵੀ ਉਸ ਫੀਲਡ ਦੇ ਵਿੱਚ ਹਾਂ ਅਤੇ ਉਹ ਫਿਰ ਆਉਣ ਜਾਣ ਜਿਹੜਾ ਨਾ ਲੱਗਿਆ ਰਹਿੰਦਾ ਗੰਜਿਆ ਕਿਵੇਂ ਕਿੱਧਰ ਪੈ ਜਾਂਦਾ ਹੈਂ ਕਿੱਧਰ ਜਾਂਦਾ ਪਿਆ ਇਹਦੇ ਵਿੱਚ ਕੀ ਬਿੱਲੀ ਛੱਡਣ ਚੱਲਿਆ ਮੈਂ ਤਾਂ ਕਿਹਾ ਬਿੱਲੀ ਉਹਨੂੰ ਛੱਡਣ ਚੱਲਿਆ ਕਿਧਰੇ ਦੂਰ ਕਰੇ ਤੰਗ ਕਰਦੀ ਜਾਂ ਛੱਡਿਆ ਭਾਈ ਉਮਰ ਜਿਹੜਾ ਨਾ ਬਹੁਤ ਹੀ ਤਕੱਲਫ ਕਰ ਰਿਹਾ ਲੱਡੂ ਬਰਫੀਆਂ ਤੇ ਇੱਧਰ ਸਾਡੇ ਵਡੇਰੇ ਉੱਕੇ ਨੂੰ ਜਿਹੜਾ ਉੱਕੇ ਨੂੰ ਚੁੰਘ ਰਿਹਾ ਉੱਕੇ ਤੋਂ ਬਗੈਰ ਜਿਹੜਾ ਇੱਕ ਪਲ ਨਹੀਂ ਲੰਘਦਾ ਇਵੇਂ ਕਿ ਨਹੀਂ ਨਜ਼ਰ ਆ ਰਹੀ ਹਾਂ ਵੀ ਜਵਾਨਾ ਖਾਂਦਾ ਨੀ ਬਦਲੇ ਲਈ ਜਾਂਦਾ ਕੋਈ ਅੱਗੇ ਪਹਿਲੇ ਅਸੀਂ ਲਾਇਆ ਸੀ ਵਾਹਵਾ ਦੇਣਾ ਬਾਹਰ ਦੇਣਾ ਯਾਰ ਸਾਡਾ ਤਾਂ ਗੁਨਾਹ ਕੋਈ ਤਾਂ ਫੋਨ ਕਰ ਕਰਦੇ ਖਾਵੇ ਤੁਸੀਂ ਸਾਨੂੰ ਟਾਈਮ ਹੀ ਨਹੀਂ ਦਿੰਦੇ ਜੀ ਬਸ ਕੀ ਕਰੀਏ ਹੁਣ ਰਾਣਾ ਮੋਹਨ ਜਿਹੜਾ ਇਹ ਮਸਰੂਫ ਹੀ ਭਾਈ ਬੜਾ ਹੁੰਦਾ ਹਾਂ ਇਹ ਤਾਂ ਗੱਲ ਹੈ ਇਹ ਗੱਲ ਹੈ ਨਾਲੇ ਮਾੜੇ ਬੰਦਿਆਂ ਕੋਲ ਦਿਲ ਨਹੀਂ ਕਰਦਾ ਹੁੰਦਾ ਇਹਵੇਂ ਨਾ ਵਾਲਾ ਕਾਲੂ ਲੈ ਤੂੰ ਵੀ ਖਾ ਯਾਰ ਆਪਨੇ ਜਾਣਾ ਨਾ ਇਧਰ ਸੇ ਸਿੱਧਾ ਆੜੇ ਮੇ ਇਧਰ ਸੇ ਉਧਰ ਉਧਰ ਸਿੱਧਾ ਆੜੇ ਮੇ ਠੀਕ ਹੈ ਨਾ ਆਪਕੋ ਰਾਸਤੇ ਕਾ ਨਹੀਂ ਪਤਾ ਨਾ ਉਹ ਗੁੰਗੇ ਨੂੰ ਸਦੀ ਉਹਨਾਂ ਨੂੰ ਰਸਤਾ ਤਾਂ ਦੱਸੀ ਹਾਂਜੀ ਗੁੰਗੇ ਉਹ ਇਹ ਪਾਇਆ ਨੇ ਉਹ ਆਸਕੋ ਮੋਸਨ ਕੋ ਵੀ ਨਹੀਂ ਪਤਾ ਨਾ ਰਸਤੇ ਕਾ ਇਧਰ ਤੇ ਉਧਰ ਆ ਸਿੱਧਾ ਆੜੇ ਮੇ ਇਧਰ ਸੇ ਸਿੱਧਾ ਆੜੇ ਮੇ ਅਰਫਲੇ ਮੈਂ ਕਾ ਮੋਟਰਸਾਈਕਲ ਦਾ ਲਵਾ ਲਈ ਡੰਡਾ ਤੇ ਸੇਫ ਗਾਰਡ ਜੀ ਨੂੰ ਅੱਗੇ ਕਹਿੰਦੇ ਨਾ ਮੋਟਰਸਾਈਕਲ ਦੇ ਦੁਕਾਨ ਤੇ ਪਹੁੰਚੇ ਤੇ ਸਾਨੂੰ ਇੱਕ ਜਾਣਨ ਵਾਲਾ ਬੈਠਾ ਉਹ ਬੰਦਾ ਤੇ ਇਹ ਬੰਦੇ ਨੇ ਹਲੇ ਤੀਕ ਸਾਡੇ ਵੱਲ ਵੇਖਿਆ ਨਹੀਂ ਗਾ ਇਹਨੂੰ ਇਸ਼ਾਰਾ ਕਰਨੇ ਆ ਭਲਾ ਕੀ ਕਰਦਾ ਫੜਿਆ ਗਿਆ ਫੜਿਆ ਗਿਆ ਬੰਦਾ ਜਿਹੜਾ ਨੱਪ ਲਿਆ ਉਹਨਾਂ ਦਾ ਮੇਰੀ ਵੀਡੀਓ ਨਾ ਚਾੜਿਆ ਜੀ ਜਿਹੜਾ ਨਾ ਨੂਰਸਮਾਨ ਦੇ ਨਾਲ ਮੈਂ ਪ੍ਰੋਮਿਸ ਕੀਤਾ ਸੀ ਵੀ ਇਹ ਅਸੀਂ ਜਾਣਾ ਸੀ ਐਤਵਾਰ ਨੂੰ ਨਾ ਕਿੱਥੇ ਜਾਣਾ ਸੀ ਜਾਣਾ ਸੀ ਆਪਣੇ ਵੀਰਾਂ ਭਰਾਵਾਂ ਨੂੰ ਮਿਲਣ ਵਾਸਤੇ ਅਸੀਂ ਪੂਰੀ ਟੀਮ ਨੇ ਇਹਨਾਂ ਜੀ ਬਣਾਇਆ ਸੀ ਟਾਈਮ ਕਿੱਧਰ ਜਾਣਾ ਸੀ ਹੜੱਪੇ ਤੇ ਦੋ ਜਗ੍ਹਾ ਤੇ ਜਾਣਾ ਸੀ ਡੱਪੇ ਹੋਰ ਕਿੱਥੇ ਪਹਿਲੇ ਜਾਣਾ ਸੀ ਕਬੀਰ ਕਮੀਰ ਕਿੰਦੇ ਕੋਲ ਬਾਬੇ ਮੁਹੰਮਦ ਪਨਾਹ ਦੇ ਦਰਬਾਰ ਤੋਂ ਹੋ ਕੇ ਤੇ ਫਿਰ ਜਾਣਾ ਸੀ ਸੁਗਰੀ ਦੀ ਮਾਂ ਕੋਲ ਸੁਗਰੀ ਦੀ ਮਾਂ ਕੋਲ ਕੇ ਜਾਣਾ ਸੀ ਤੇ ਉਹ ਜੀ ਐਤਵਾਰ ਨੂੰ ਕੋਈ ਐਸਾ ਨਾ ਮੈਨੂੰ ਕੰਮ ਬਣਿਆ ਉਲਝਣ ਬਣ ਗਈ ਉਲਝਣ ਬਣ ਗਈ ਨਹੀਂ ਨਹੀਂ ਗੇੜਾ ਆ ਵੇ ਆ ਹੁਣ ਆ ਗਿਆ ਨਾ ਆ ਵੇਖੀ ਹੁਣ ਕਿਸੇ ਦਾ ਨਾ ਹੋਲੀ ਟੋਰਿਆ ਕਰੋ ਹੈ ਖਚਾ ਜੇ ਸਾਰੇ ਬੰਦੇ ਬੈਠੇ ਨੇ ਮਿੱਟੀ ਉੱਤੇ ਪਾ ਦਿੱਤੀ ਜੇ ਪਤਾ ਨੀ ਬਾਬੇ ਦੀ ਦਾੜੀ ਨੂੰ ਹੱਥ ਲਾਣੇ ਲਾ ਆ ਵੇਖ ਲੈ ਯਾਰ ਲੈ ਮੰਨ ਜਾ ਯਾਰ ਨਹੀਂ ਮੰਨਦਾ ਯਾਰ ਐਸ ਸੰਡੇ
ਐਤਵਾਰ ਨੂੰ ਸੰਡੇ ਜਾਓ ਮੰਡੇ ਜਾਓ ਜੋ ਮਰਜ਼ੀ ਕਰੋ ਇਹ ਗੱਲ ਜਾ ਰਿਹਾ ਮੈਨੂੰ ਇਹਨੇ ਉਸ ਦਿਨ ਇਹਨੇ ਦੱਸ ਦਿੱਤਾ ਸੀ ਇੱਥੇ ਹੀ ਆ ਇਹਨੇ ਫੈਸਲ ਲਿਆ ਇਹਨੇ ਆਖਿਆ ਕੀ ਇਹਨੇ ਆਖਿਆ ਫੈਸਲ ਵਾਡਾ ਦਾ ਜਾਣਾ ਜਰ ਉਸੇ ਦਿਨ ਹੀ ਗੱਲ ਕਰ ਰਹੀ ਸੀ ਜਾਣਾ ਰਹਿਤਾ ਜੀ ਕਿਧਰੇ ਵੀ ਨਹੀਂ ਜਾਣਾ ਮੈਂ ਵੀ ਦਾੜੀ ਨੂੰ ਵੀ ਹੱਥ ਲਾਇਆ ਤੇ ਪੈਰੀ ਵੀ ਇਹਦੇ ਪਿਆ ਹੁਣ ਮੈਂ ਵੀ ਆਦਾ ਸਾਫਾ ਤੇ ਪੱਗ ਲੈ ਕੇ ਯਾਰ ਅਰਸ਼ਦ ਐਵੇਂ ਕਿਉਂ ਖੱਚਾ ਤੂੰ ਮਾਰੀ ਯਾਰ ਹੁਣ ਮਨਾਂ ਦਾ ਤਾਂ ਬੰਦਾ ਹੈਗਾ ਹੀ ਹੈ ਨਾ ਤੇ ਬਾਬੇ ਪਾਸੇ ਮੈਂ ਹੁਣ ਪੱਗ ਲੈ ਕੇ ਜਾਣਾ ਨਹੀਂ ਯਾਰ ਹੁਣ ਮੈਂ ਨਾਲੇ ਆਦਾ ਆ ਵੀ ਮੇਰਾ ਬਤਰੇਰੇ ਇਹਨੂੰ ਵੀ ਨਾਲ ਆਖਣਾ ਵੀ ਬਾਬੇ ਦੀ ਮਿਹਨਤ ਕਰਨੀ ਕਰ ਵੀ ਬਾਬੇ ਦੀ ਮਿਹਨਤ ਤੂੰ ਪੱਗ ਲੈ ਕੇ ਆਇਆ ਫਿਰ ਨਾ ਵੀ ਤੂੰ ਕੱਲ ਮੋਟਰਸਾਈਕਲ ਲੈ ਕੇ ਤੇ ਬਾਬੇ ਨੂੰ ਲੈ ਜਾਂਦਾ ਲੜ ਪੈ ਬਾਬਾ ਗਲੀਆਂ ਕਰ ਗਿਆ ਹੁਣ ਜੀ ਨਹੀਂ ਨਹੀਂ ਮੈਂ ਬਾਬਾ ਗਲੀਆਂ ਕਰ ਗਿਆ ਨੇ ਕਿੱਧਰ ਚਲੋ ਜੀ ਮਨਾ ਲੈਂਦੇ ਇਹਨੂੰ